ਦੇਖੋ ਆਹ ਵਾਲੀ ਮੈਗਨੇਟ ਬਣਾਏ ਨਾ ਦੇਖੋ ਮਾਈਕ ਦੀ ਵੌਇਸ ਜੀ। ਫਾਈਨਲੀ ਆਪਾਂ ਆਹ ਦੇਖੋ ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਲੋ ਆਪਾਂ ਅੱਜ ਦਾ ਵਲੌਗ ਕਰਤਾ ਸਟਾਰਟ। ਅੱਜ ਆਪਾਂ ਲਾਏ ਤੁਹਾਡੇ ਲਈ ਮਾਈਕ ਮਿੰਨੀ, ਤੁਹਾਨੂੰ ਦਿਖਾਉਂਦੇ ਇਹਦੇ ਵਿੱਚ ਕੀ ਕੀ ਐਸੈਸਰੀ ਹੁੰਦੀ ਆ ਤੇ ਬਹੁਤ ਘੈਂਟ ਚੀਜ਼ ਹੈ ਇਹਦੀ। ਆਪਾਂ ਕਰਦੇ ਹਾਂ ਅਨਬੋਕਸਿੰਗ, ਤੁਹਾਨੂੰ ਦਿਖਾਉਂਦੇ ਫਿਰ ਮਾਈਕ ਮਿੰਨੀ 2। ਲੋ ਜੀ ਆਪਾਂ ਇਹਦੀ ਅਨਬੋਕਸਿੰਗ ਕਰਤੀ ਹੈ ਸ਼ੁਰੂ, ਤੇ ਵੀਡੀਓ ਦੇ ਲਾਸਟ ਤੱਕ ਬਣੇ ਰਹੋ। ਸਭ ਤੋਂ ਪਹਿਲਾਂ ਇਹਦੇ ਵਿੱਚ ਤੁਹਾਨੂੰ ਵੇਖਣ ਲਈ ਮਿਲੂਗੀ ਆ ਐਸੈਸਰੀ ਕੇਬਲ ਹੁੰਦੀ ਹੈ, ਜੋ ਕਿ ਇਹਦੀ ਉਹ ਤੁਹਾਨੂੰ ਆਪਾਂ ਸਾਰਾ ਕੁਝ ਕੱਢ ਕੇ ਵਿਖਾਉਂਦੇ ਇਹਦੇ ਵਿੱਚੋਂ। ਇਸ ਤੋਂ ਬਾਅਦ ਕੁਝ ਜਿਹੜੇ ਹੈਗੇ ਆ ਵੇਖੋ ਡਾਕੂਮੈਂਟ ਐਸੈਸਰੀ ਵਗੈਰਾ ਵਾ, ਕਾਗਜ਼ ਵਾ, ਨਾਲ ਹੀ ਆ ਮਿਲੀ ਆਪਾਂ ਨੂੰ। ਬਾਕੀ ਇਹਦੇ ਵਿੱਚ ਆਪਾਂ ਸਾਰਾ ਸਮਾਨ ਕੱਢ ਵੇਖੋ। DJI ਦੀ ਪੈਕਿੰਗ ਬਹੁਤ ਘੈਂਟ ਹੁੰਦੀ, ਬਹੁਤ ਜ਼ਿਆਦਾ ਘੈਂਟ ਹੁੰਦੀ ਆ। ਲੋ ਜੀ ਆਪਾਂ ਕੱਢਤਾ ਇਹਦਾ ਮੈਕ, ਵੇਖਦੇ ਹਾਂ ਹੁਣ ਇਹਦੇ ਵਿੱਚ ਕੀ ਕੀ ਐਸੈਸਰੀ ਮਿਲਦੀ ਆਪਾਂ ਨੂੰ। ਵੀਡੀਓ ਦੇ ਐਂਡ ਤੱਕ ਬਣੇ ਰਹੋ। ਆਹ ਦੇਖੋ ਮਾਈਕ ਦੀ ਪੈਕਿੰਗ ਵੇਖੋ, ਬਹੁਤ ਸੋਹਣੀ ਕੀਤੀ ਹੋਈ ਆ, ਬਹੁਤ ਜ਼ਿਆਦਾ ਸੋਹਣੀ ਐਂਡ ਚੀਜ਼ ਆ। ਬਾਕੀ ਇਹਨੂੰ ਆਪਾਂ ਖੋਲ ਕੇ ਦੇਖਦੇ ਹਾਂ ਕਿ ਆਹ ਦੇਖੋ ਜਿਹੜੇ ਇਹਦੇ ਉੱਤੇ ਲਾਉਣ ਵਾਲੇ ਆ ਮੈਗਨੇਟ, ਉਹ ਵੀ ਆਪਾਂ ਖੋਲ ਕੇ ਦੇਖਦੇ ਹਾਂ ਕਿੱਦਾਂ ਦੇ ਆ। ਆਹ ਪੈਕਿੰਗ ਮਿਲਦੀ ਇਹਦੇ ਨਾਲ ਤੁਹਾਨੂੰ, ਵੇਖੋ ਕਿੰਨੀ ਐਸੈਸਰੀ ਮਿਲਦੀ ਇਹਦੇ ਨਾਲ। ਬਹੁਤ ਘੈਂਟ ਮਾਈਕ ਆ, ਬਹੁਤ ਜ਼ਿਆਦਾ ਵਧੀਆ। ਵੀਡੀਓ ਦੇ ਲਾਸਟ ਤੱਕ ਬਣੇ ਰਹੋ ਬਸ। ਆਹ ਦੇਖੋ ਇਹਦੇ ਜੋ ਕਿ ਆਪਾਂ ਐਕਸ਼ਨ ਕੈਮਰੇ ਦੇ ਨਾਲ ਵੀ ਲਾ ਸਕਦੇ ਆ, ਤਾਂ ਆਪਾਂ ਇਹਨਾਂ ਨੂੰ ਚਾਰਜ ਵੀ ਕਰ ਸਕਦੇ ਹਾਂ। ਆਹ ਜਿਹੜੀਆਂ ਲਾਈਟਾਂ ਜਿਹੜੀਆਂ ਉਹਨਾਂ ਨੇ ਦਿੱਤੀਆਂ ਬਹੁਤ ਸੋਹਣੀਆਂ ਵੀ ਜੀ। ਫਾਈਨਲੀ ਆਪਾਂ ਆਪਣਾ ਮੈਕ ਕਰਦੇ ਹਾਂ ਓਪਨ। ਦੱਸਿਓ ਫਿਰ ਕਿੱਦਾਂ ਦਾ ਮੈਕ। ਦੇਖੋ ਮੈਕ ਬਹੁਤ ਸੋਹਣੇ ਬਣਾਏ, ਬਹੁਤ ਜ਼ਿਆਦਾ ਘੈਂਟ ਚੀਜ਼ ਆ ਮੈਕ ਦੀ। ਦੇਖੋ ਰਿਕਾਰਡਰ ਜੋ ਕਿ ਆਪਣੇ ਫੋਨ ਦੇ ਵਿੱਚ ਲਾ ਸਕਦੇ। ਆਹ ਜਿਹੜੀ ਚੀਜ਼ ਤੋਂ ਨਾ ਤੁਸੀਂ ਕੁੱਖ ਵੀ ਵੱਧ ਘੱਟ ਦੀ ਕੁਆਲਿਟੀ ਕਰ ਸਕਦੇ ਜੀ। ਤੇ ਮਾਈਕ ਬਹੁਤ ਜ਼ਿਆਦਾ ਸੋਹਣੇ ਬਣਾਏ ਮਾਈਕ ਉਹਨਾਂ ਨੇ। ਦੇਖੋ ਮਾਈਕ ਦੇ ਉੱਤੇ ਵੀ ਆਪਾਂ ਨੂੰ ਮੈਗਨੇਟ ਲੱਗੇ ਹੋਣਗੇ, ਮਿਲਣਗੇ। ਤਾਂ ਡੱਬੀ ਬਹੁਤ ਸੋਹਣੀ ਹੈ, ਬਹੁਤ ਜ਼ਿਆਦਾ ਘੈਂਟ ਮੈਕ ਹੈ। ਵੇਖੋ ਆਹ ਵਾਲੀ ਐਸੈਸਰੀਆਂ ਤੁਹਾਨੂੰ ਮੈਕ ਦੇ ਨਾਲ ਸਾਰੀਆਂ ਮਿਲੂਗੀਆਂ ਮਾਈਕ ਮਿੰਨੀ 2 ਦੇ ਨਾਲ। ਵੇਖੋ ਬੜੀਆਂ ਘੈਂਟ ਚੀਜ਼ਾਂ ਹੈਗੀਆਂ ਇਹਦੇ ਨਾਲ। ਪੈਕਿੰਗ ਬੜੀ ਘੈਂਟ ਇਹਦੀ। ਤੁਹਾਨੂੰ ਮਾਰਕੀਟ ਦੇ ਵਿੱਚ ਘੱਟੋ ਘੱਟ ਵੀ 12 ਤੋਂ 13 ਹਜ਼ਾਰ ਦੇ ਵਿੱਚ ਮਿਲ ਜਾਣਗੇ, ਕਿਉਂਕਿ ਕੁਆਲਿਟੀ ਇਹਨਾਂ ਦੀ ਬਹੁਤ ਘੈਂਟ ਜ਼ਿਆਦਾ। ਮੈਗਨੇਟ ਬਣਾਏ ਨਾ, ਬਹੁਤ ਘੈਂਟ ਚੀਜ਼ ਹੈ ਮੈਗਨੇਟ ਦੀ, ਬਹੁਤ ਜ਼ਿਆਦਾ ਸੋਹਣੇ ਆ। ਕਿਉਂਕਿ ਇਹਦੇ ਨਾਲ ਮਾਈਕ ਦੀ ਲੁੱਕ ਬਹੁਤ ਜ਼ਿਆਦਾ ਨਿਕਲ ਆਉਂਦੀ ਆ। ਵੇਖੋ ਆਹ ਚੀਜ਼ਾਂ ਇਹਦੇ ਨਾਲ ਮਿਲਦੀਆਂ ਆ ਤੇ ਬਹੁਤ ਘੈਂਟ ਆ। ਜੇ ਤੁਸੀਂ ਇੱਕ ਵਾਰੀ ਲੈ ਲੋਗੇ ਨਾ ਤੇ ਬੜੀ ਦੇਰ ਤੱਕ ਇਹ ਕੰਮ ਕਰਦੇ ਜੀ। ਮਾਈਕ ਦੀ ਗੱਲ ਕਰੀਏ ਨਾ, 2 ਤੋਂ 3 ਦਿਨ ਮਾਈਕ ਕੱਢ ਜਾਂਦੇ ਆ ਇੱਕ ਵਾਰੀ ਚਾਰਜਰ ਕਰਨ ਤੇ ਇਹ ਮਾਈਕ ਜ਼ਰੂਰ ਲਿਓ ਤੁਸੀਂ। ਦੇਖੋ ਮਾਈਕ ਦੀ ਵੌਇਸ ਤੁਹਾਨੂੰ ਕਿੱਦਾਂ ਦੀ ਲੱਗਦੀ ਆ, ਇਹ ਜ਼ਰੂਰ ਦੱਸਿਓ। ਇਹ ਮਾਈਕ ਦੇ ਵਿੱਚ ਆਪਾਂ ਰਿਕਾਰਡ ਕਰਦੇ ਪਏ ਆ ਵੌਇਸ, ਦੱਸਿਓ ਵੌਇਸ ਕਿੱਦਾਂ ਦੀ ਲੱਗਦੀ ਤੁਹਾਨੂੰ ਫਿਰ।